बहादरी दे अवार्ड नाल सन्मानित कामरेड नूं शरेआम घर च दाखल हो के गोलियां मार के मौत दे घाट उतार दिता गया। इस वारदात संबंधी सूचना मिलदिया ही मौके ते पुजी पुलिस ने लाश नूं कब्जे विच लैके कार्रवाई शुरू कर दिती है। जानकारी मुताबिक कामरेड बलविंदर सिंह पिखीवीण नूं राष्ट्रीय सरोवर चक्कर नाल सन्मानित किया गया सी, जो अज अपने घर च मौजूद सी। इसे दौरान घर च दाखिल होए कुछ व्यक्तियों ने उसनूं गोलियां मार के मौत दे घाट उतार दिता है। मृतक के भरा रणजीत सिंह ने दसिया कि उसके भरा नूं मिली सुरक्षा करीब एक साल पहला वापस ले ली गई सी। डीएसपी राजवीर सिंह ने दसिया कि मृतक की लाश नूं कब्जे विच लैके कार्रवाई शुरू कर दिती है। ਜਿਹੜੇ ਭਾਜੀ ਦਾ ਕਤਲ ਹੋਇਆ ਕੀ ਲੱਗਦੇ ਸੀਗੇ ਆਪਣੇ ਹਸਬੰਡ ਮੇਰੇ ਸਰਦਾਰ ਬਲਿੰਦਰ ਸਿੰਘ ਭਿੱਖੀ ਦੀ ਸ਼ੌਰੇ ਚੱਕਰ ਇਹਨਾਂ ਰਹੇ ਕਿਸ ਤਰ੍ਹਾਂ ਆਇਆ ਇਹਨਾਂ ਦਾ ਕਤਲ ਕੁਛ ਨਹੀਂ ਪਤਾ ਲੱਗਾ ਰੂਟੀਨ ਲਾਈਫ 'ਚ ਜਿੱਦਾਂ ਡੇਲੀ ਥੱਲੇ ਉੱਤਰ ਕੇ ਗੇਟ ਵਗੈਰਾ ਖੋਲਦੇ ਆ ਉਵੇਂ ਆਏ ਆ ਤੇ ਜਦੋਂ ਪਤਾ ਲੱਗ ਕੇ ਫਾਇਰਿੰਗ ਹੋਈ ਆ ਸਾਨੂੰ ਕਾਫੀ ਟਾਈਮ ਬਾਅਦ ਪਤਾ ਲੱਗਾ 5-7 ਇਹਨਾਂ ਦੇ ਪਹਿਲਾਂ ਵੀ ਕਾਫੀ ਜਿਹੜੇ ਹਮਲੇ ਹੋ ਚੁੱਕੇ ਆ ਹਾਂਜੀ 42 ਹਮਲੇ ਹੋਏ ਆ ਜਿਹੜੇ ਰਜਿਸਟਰਡ ਆ ਉਸ ਨਾਲ ਕੋਈ ਗਿਣਤੀ ਨਹੀਂ ਆ ਕਿੰਨੇ ਹਮਲੇ ਆ ਪਰ 42 ਦੀ FIR ਦਰਜ ਆ ਤਾਂ ਜਿਹੜੀ ਸਿਕਿਉਰਿਟੀ ਵਾਪਸ ਲਈ ਇਹਦਾ ਕੀ ਰੀਜ਼ਨ ਕਹਿੰਦੇ ਜੋ ਇਹਦਾ ਰੀਜ਼ਨ ਕੋਈ ਵੀ ਨਹੀਂ ਜਦੋਂ ਕਿਤੇ ਇਲੈਕਸ਼ਨ ਹੁੰਦੀ ਹੈ ਇੰਟਰਸਟੇਟ ਉਦੋਂ ਵਾਪਸ ਲੈ ਲੈਂਦੇ ਆ ਜਾਂ ਕਿਤੇ ਕੋਈ ਵੀ ਕਿਸੇ ਤਰ੍ਹਾਂ ਦੀ ਸਰਕਾਰ ਨੂੰ ਜ਼ਰੂਰਤ ਪੈਂਦੀ ਹੈ ਉਹ ਸਾਰੇ ਹੀ ਸਾਡੇ ਵਾਪਸ ਲੈ ਲੈਂਦੇ ਟਾਈਮ ਟੂ ਟਾਈਮ ਜਾ ਕੇ ਜਿੰਨੇ ਵੀ DGP ਬਦਲ ਬਦਲ ਕੇ ਜਿੱਦਾਂ ਵੀ ਆਏ ਉਹਨਾਂ ਨੂੰ ਮਿਲਦੇ ਰਹੇ ਹਾਂ ਅਤੇ ਬੜੀ ਰਿਕੁਐਸਟ ਤੋਂ ਬਾਅਦ ਸਾਨੂੰ ਇੱਕ ਗਨਮੈਨ ਪ੍ਰੋਵਾਈਡ ਕੀਤਾ ਜਾਂਦਾ ਆ ਉਹ ਫਿਰ ਹਫ਼ਤੇ ਬਾਅਦ ਚਲੇ ਜਾਂਦਾ ਫਿਰ ਹਫ਼ਤੇ ਬਾਅਦ ਅਸੀਂ ਜਾਂਦੇ ਹਾਂ ਅਤੇ ਸਾਡੀ ਸਿਕਿਉਰਿਟੀ ਵਾਪਸ ਲਈ ਜਾਂਦੀ ਆ ਹੁਣ ਵੀ ਅਸੀਂ ਜਿਹੜੇ ਸ਼੍ਰੀ ਦਿਨਕਰ ਗੁਪਤਾ ਦੀ ID 'ਤੇ ਬੜੇ ਮੈਸੇਜ ਪਾਏ ਆ ਬੜੀ ਜ਼ਿਆਦਾ ਰਿਕੁਐਸਟ ਪਾਈ ਹੈ ਕਿ ਸਾਨੂੰ ਗਨਮੈਨ ਪ੍ਰੋਵਾਈਡ ਕੀਤੇ ਜਾਣ ਨਹੀਂ ਕੀਤੇ ਗਏ ਸਾਨੂੰ ਪਤਾ ਸੀ ਹੁਣ ਰੈਫਰੈਂਡਮ 2020 ਚੱਲ ਰਿਹਾ ਵਾ ਪੁਲਿਸ ਦੇ ਅਕੋਰਡਿੰਗਲੀ ਆ ਮੀਡੀਆ ਦੇ ਅਕੋਰਡਿੰਗਲੀ ਆ ਕਿ ਇੱਥੇ ਰੋਜ਼ ਅੱਤਵਾਦੀ ਫੜੇ ਜਾ ਰਹੇ ਜਿਨ੍ਹਾਂ ਕੋਲ ਬੜਾ ਬੜਾ ਅਸਲਾ ਫੜਿਆ ਜਾ ਰਿਹਾ ਵਾ ਅਤੇ ਕੀ ਇਹ ਸਾਡੀ ਸਰਕਾਰ ਨੂੰ ਜਾਂ ਸਾਡੀ ਪੁਲਿਸ ਡਿਪਾਰਟਮੈਂਟ ਨੂੰ ਪਤਾ ਨਹੀਂ ਸੀ ਕਿ ਅਸੀਂ ਹਿੱਟ ਲਿਸਟ 'ਤੇ ਹਾਂ ਇਹਨੂੰ ਜੀ ਅੱਤਵਾਦੀ ਹਮਲਾ ਕਹਿੰਦੇ ਜੇ ਜਾਂ ਕਿਸ ਤਰ੍ਹਾਂ ਅਸੀਂ ਅੱਤਵਾਦੀ ਮੰਨਾਂਗੇ ਕਿਉਂਕਿ ਸਾਡੀ ਕਿਸੇ ਦੁਸ਼ਮਣੀ ਨਹੀਂ ਹੈਗੀ ਕੋਈ ਸਾਡਾ ਪਰਸਨਲ ਵੈਰ ਕਿਸੇ ਨਾਲ ਕੋਈ ਨਹੀਂ ਹੈਗਾ ਇਹ ਅੱਤਵਾਦੀ ਹਮਲਾ ਹੀ ਹੈ ਪੁਲਿਸ ਦੀ ਇਸ ਢਿੱਲੀ ਜਿਹੀ ਕਾਰਜਕਾਰੀ 'ਤੇ ਕੀ ਕਹਿਣਾ ਚਾਹੁੰਦੇ ਹੋ ਕਾਰਜਕਾਰੀ ਢਿੱਲੀ ਹੋਊਗੀ ਤਾਂ ਫਿਰ ਮੈਂ ਬੜਾ ਸਟਰੋਂਗਲੀ ਲੜੀ ਹਾਂ ਆਪਣੇ ਹਸਬੈਂਡ ਨਾਲ ਮੋਢੇ ਨਾਲ ਮੋਢਾ ਲਾ ਕੇ ਹੁਣ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਆ ਅਤੇ ਮੈਂ ਪਹਿਲਾਂ ਨਾਲੋਂ ਵੀ ਜਿਹੜੀ ਜ਼ਿਆਦਾ ਜ਼ਬਰਦਸਤ ਜਿਹੜੀ ਆ ਉਹ ਫਾਈਟ ਦਊਂਗੀ ਜਦ ਤੱਕ ਇਨਸਾਫ ਨਹੀਂ ਮਿਲਦਾ ਸੀਗੇ ਕੀ ਗੱਲ ਹੋਈ ਆ ਜਿਹੜੀ ਇਹਨਾਂ ਦਾ ਕਤਲ ਹੋ ਗਿਆ ਅੱਤਵਾਦ ਦੇ ਟਾਈਮ 'ਤੇ ਪਿਤਾ ਜੀ ਹੋਣਾ ਨੇ ਸਾਡੇ ਪਰਿਵਾਰ ਨੂੰ 4 ਸ਼ੌਰਿਆ ਚੱਕਰ ਮਿਲੇ ਆ ਰਾਸ਼ਟਰਪਤੀ ਸ਼ੰਕਰ ਦਿਆਲ ਸ਼ਰਮਾ ਨੇ 4 ਰਾਸ਼ਟਰਪਤੀ ਅਵਾਰਡਾਂ ਨਾਲ ਨਿਵਾਜਿਆ ਸੀ ਕਿਉਂਕਿ ਇਹਨਾਂ ਨੇ ਅੱਤਵਾਦ ਟਾਈਮ 'ਚ ਬਹੁਤ ਬਹਾਦਰੀ ਉਠਾਈ ਬਹੁਤ ਮੁਕਾਬਲਾ ਕੀਤੇ ਇਹਨਾਂ ਨੇ ਅੱਤਵਾਦੀਆਂ ਦੇ ਨਾਲ ਅਤੇ ਇਹਨਾਂ ਦੀ ਸਿਕਿਉਰਿਟੀ ਵਾਪਸ ਲਈ ਪੁਲਿਸ ਨੇ ਕਾਫੀ ਵਾਰ ਬੜੀ ਵਾਰ ਕਿੰਨਾ ਕੁ ਟਾਈਮ ਪਹਿਲਾਂ ਜਿਹੜੀ ਸਿਕਿਉਰਿਟੀ ਵਾਪਸ ਲਈ ਲੋਕਡਾਊਨ ਤੋਂ ਪਹਿਲਾਂ ਵਾਪਸ ਲਈ ਸਿਕਿਉਰਿਟੀ ਉਹ ਤੋਂ ਪਹਿਲਾਂ ਵੀ ਬੜੀ ਵਾਰ ਇਹਨਾਂ ਨੇ ਸਿਕਿਉਰਿਟੀ ਵਾਪਸ ਲੈ ਲੈਂਦੇ ਆ ਅਤੇ ਸ਼ੌਰਿਆ ਚੱਕਰ 4 ਮਿਲੇ ਸਾਡੇ ਪਰਿਵਾਰ ਨੂੰ ਅਤੇ ਗਨਮੈਨ ਸਿਕਿਉਰਿਟੀ ਅਲੋਟਡ ਆ ਅਤੇ ਉਹ ਜਦੋਂ ਕੋਈ ਪ੍ਰੋਗਰਾਮ ਕੋਈ ਗੱਲਬਾਤ ਹੁੰਦੀ ਆ ਇਲੈਕਸ਼ਨ ਹੁੰਦੀ ਕੋਈ ਨਿੱਕੀ ਮੋਟੀ ਹੋਰ ਕੋਈ ਗੱਲਬਾਤ ਹੋ ਜਾਂਦੀ ਆ ਅਤੇ ਹੋਰ ਕਿਤੋਂ ਤਾਂ ਫੋਰਸ ਵਾਪਸ ਸਾਦੇ ਨਹੀਂ ਲੈਂਦੇ ਕਿਹੜੀ ਸਿਕਿਉਰਿਟੀ ਇੱਥੋਂ ਸਿਕਿਉਰਿਟੀ ਵਾਪਸ ਲੈ ਲੈਗੇ ਜਾ ਕੇ ਮਿਲਦੇ ਰਹੇ ਆ ਐਪਲੀਕੇਸ਼ਨ ਕਿ ਮੇਰੀ ਸਿਕਿਉਰਿਟੀ ਕੋਈ ਸਿਕਿਉਰਿਟੀ ਨਹੀਂ ਹੈਗੀ ਅਤੇ ਮੇਰਾ ਇੱਦਾਂ ਉਹਨਾਂ ਨੇ ਐਪਲੀਕੇਸ਼ਨਾਂ ਪਾਈਆਂ ਦਿਨਕਰ ਗੁਪਤਾ ਸਾਹਿਬ ਨੂੰ ਵੀ ਇਹਨਾਂ ਨੇ ਰਿਕੁਐਸਟ ਕੀਤੀ ਜਾ ਕੇ ਕਿ ਮੈਨੂੰ ਸਿਕਿਉਰਿਟੀ ਦੀ ਬੜੀ ਲੋੜ ਆ ਅਤੇ ਸਿਕਿਉਰਿਟੀ ਨਹੀਂ ਮਿਲ ਰਹੀ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਸਿਕਿਉਰਿਟੀ ਨਹੀਂ ਮਿਲੀ ਫਿਰ ਉਹ ਮੈਨੂੰ ਕਿਉਂਕਿ ਮੈਂ ਲਾਹ ਦਾ ਸਟੂਡੈਂਟ ਰਹਿੰਦੇ ਸੀ ਤੁਸੀਂ ਹਾਈ ਕੋਰਟ ਦੇ ਵਿੱਚ ਕਰੋ ਆਪਾਂ ਨੂੰ ਕੋਰਟ ਥਰੂ ਮਿਲਣੀਆਂ ਨੇ ਪੁਲਿਸ ਨੇ ਆਪਣਾ ਪੁਲਿਸ ਛਾਣਬੀਨ ਕਰਨ ਦੀ ਆ ਅਤੇ ਉਹ ਮੋਟਰਸਾਈਕਲ ਦੇ ਉੱਤੇ ਦੋ ਨੌਜਵਾਨ ਆਏ ਅਤੇ ਇਹਨਾਂ ਨੇ ਉਹ ਟਾਈਮ ਜਿਹੜੇ ਟਾਈਮ ਦੇ ਥੱਲੇ ਹੁੰਦੇ ਸੀ ਤੁਸੀਂ ਪੁਲਿਸ ਦੀ ਇਸ ਢਿੱਲੀ ਕਾਰਜਕਾਰੀ 'ਤੇ ਕੀ ਸਵਾਲ ਖੜੇ ਕਰਨਾ ਚਾਹੁੰਦੇ ਸਵਾਲ ਮੈਂ ਇਹੋ ਖੜਾ ਕਰਨਾ ਚਾਹੁੰਦਾ ਹਾਂ ਕਿ ਪੁਲਿਸ ਬੜੀ ਜ਼ਿਆਦਾ ਢਿੱਲੀ ਚੱਲ ਰਹੀ ਆ ਕਿਉਂਕਿ ਪੁਲਿਸ ਦੀ ਹੀ ਜਿਹੜੀ ਇਹ ਅਣਗਹਿਲੀ ਆ ਜਿਹਦੇ ਕਰਕੇ ਕਿ ਪਹਿਲਾਂ ਇਹਨੂੰ ਗਨਮੈਨ ਨੂੰ ਸਿਕਿਉਰਿਟੀ ਨਹੀਂ ਮਿਲੀ ਜੇ ਮਿਲਦੀ ਆ ਕਿ ਦੇਤਾ ਵਾਪਸ ਲੈ ਲਿਆ ਅਤੇ ਕਿੰਨੀ ਵਾਰ ਪੁਲਿਸ ਨੂੰ ਰਿਕੁਐਸਟਾਂ ਕਰਨ ਦੇ ਵੀ ਪੁਲਿਸ ਨੇ ਸਾਨੂੰ ਸਿਕਿਉਰਿਟੀ ਨਹੀਂ ਦਿੱਤੀ ਬਹੁਤ ਜ਼ਿਆਦਾ ਲੋੜ ਸੀ ਸਿਕਿਉਰਿਟੀ ਦੀ ਅਤੇ ਉਹ ਮੈਨੂੰ ਹੁਣ ਕੀ ਮੰਗ ਕਰਦੇ ਕਹਿੰਦੇ ਰਹੇ ਮੰਗ ਕਿਸ ਤਰ੍ਹਾਂ ਕਰਦੇ ਮੰਗ ਮੈਂ ਇਹੋ ਕਰਦਾ ਕਿ ਪੁਲਿਸ ਆਪਣੀ ਜਿਹੜੀ ਛਾਣਬੀਨ ਚੰਗੇ ਤਰੀਕੇ ਨਾਲ ਉੱਚੇ ਪੱਧਰ ਤੇ ਕਰੇ ਤੇ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਦੇ ਸਰ ਪਹਿਲਾਂ ਵੀ ਇਹਨਾਂ ਤੇ ਜਾਨਲੇਵਾ ਹਮਲੇ ਹੁੰਦੇ ਰਹੇ ਆ ਤੇ ਹੁਣ ਕੀ ਤੁਸੀਂ ਲੈਂਦੇ ਜੇ ਕਿ ਇਹਨਾਂ ਨੂੰ ਅੱਤਵਾਦ ਦੇ ਟਾਈਮ ਦੇ ਮਾਮਲੇ 'ਚ ਹੀ ਲਿਆ ਗਿਆ ਜਾਂ
ਹੁਣ ਕੋਈ ਨਵਾਂ ਮਾਮਲਾ ਸੀ? ਅੱਤਵਾਦ ਦੇ ਟਾਈਮ 'ਤੇ ਸਾਡੇ ਆਪਣੇ ਘਰ ਦੇ ਵਿੱਚ 40 ਤੋਂ 45 ਹਮਲੇ ਅੱਤਵਾਦੀਆਂ ਨੂੰ ਕੀਤੇ ਗਏ ਅਤੇ ਉਹ ਟਾਈਮ ਦੇ ਉੱਤੇ ਤੁਹਾਨੂੰ ਪਤਾ ਪੁਲਿਸ ਜਿਹੜੀ ਉਹ ਪੁਲਿਸ ਵੀ ਥਾਣਿਆਂ 'ਚ ਨਹੀਂ ਹੁੰਦੇ, ਪੁਲਿਸ ਵਾਲੇ ਘਰਾਂ 'ਚ ਨਹੀਂ ਜਾਂਦੇ ਵੀ ਕਰਦੇ। ਰਵਿੰਦਰ ਸਿੰਘ ਜੀ ਦਾ ਕਤਲ ਹੋਇਆ, ਕੀ ਕਹਿਣਾ ਚਾਹੁੰਦੇ ਸਰ ਇਸ ਬਾਰੇ? ਪੜਤਾਲ ਕਰ ਰਹੇ ਹਾਂ ਜੀ, ਠੀਕ ਹੈ। ਹੁਣ ਤੱਕ ਦੀ ਜੋ ਇਨਫੋਰਮੇਸ਼ਨ ਹੈ ਉਹਦੇ ਮੁਤਾਬਿਕ ਦੋ ਬੰਦੇ ਆਏ ਸੀਗੇ, ਉਹਦੇ 'ਚ ਇੱਕ ਬੰਦੇ ਨੇ ਅੰਦਰ ਆ ਕੇ ਇਹਨਾਂ ਨੂੰ ਘਰ ਦੇ ਅੰਦਰ ਆ ਕੇ ਮਾਰਿਆ ਹੈਗਾ। FIR ਰਜਿਸਟਰ ਕੀਤੀ ਹੈ ਔਰ ਅਸੀਂ ਪੜਤਾਲ। ਸਰ ਪਰਿਵਾਰ ਦਾ ਇਲਜ਼ਾਮ ਹੈ ਵੀ ਜਿਹੜਾ IG ਪਰਮਾਰ ਨੂੰ ਅਤੇ ਉੱਚ ਅਧਿਕਾਰੀਆਂ ਨੂੰ ਪੁਲਿਸਦਿਆਂ ਨੂੰ ਕਿਹਾ ਸੀਗਾ ਵੀ ਇਹਨਾਂ ਦੀ ਸਿਕਿਉਰਿਟੀ ਵਾਪਸ ਨਾ ਲਓ, ਉਹ ਸਿਕਿਉਰਿਟੀ ਲੈਣ ਦੇ ਨਾਲ ਜਿਹੜਾ ਇਹਨਾਂ ਦਾ ਹੁਣ ਕਤਲ ਹੋਇਆ? ਉਹ ਬਸ ਅਸੀਂ ਐਗਜ਼ਾਮਿਨ ਕਰ ਲਾਂਗੇ ਜੀ। ਸਰ ਬੀਤੇ ਕੁਝ ਦਿਨ ਪਹਿਲਾਂ ਵੀ ਭਿੱਖੀਵਿੰਡ ਦੇ ਵਿੱਚ ਕਤਲ ਹੋਇਆ ਸੀਗਾ, ਅਤੇ ਪੁਲਿਸ ਦੀ ਢਿੱਲੀ ਕਾਰਜਕਾਰੀ ਕਿਉਂ ਆ? ਦੇਖੋ ਮਰਡਰ ਕਿਵੇਂ ਹੁੰਦਾ ਹੈ ਜੀ, ਉਹ ਇਮੋਸ਼ਨਲ ਉਸ ਟਾਈਪ ਦਾ ਕ੍ਰਾਈਮ ਹੈ ਕਿ ਐਕਸਟੈਂਪਰ ਹੁੰਦਾ ਹੈ, ਤਾਂ ਉਹਦੇ ਵਾਸਤੇ ਆਪਾਂ ਇਹ ਚੀਜ਼ ਨਹੀਂ ਕਹਿ ਸਕਦੇ ਕਿ ਮਰਡਰ ਜ਼ਿਆਦਾ ਹੋਇਆ ਘੱਟ ਹੋਇਆ, ਉਹ ਇਮੋਸ਼ਨਲ ਐਂਗਲ ਹੈ ਉਹਦੇ ਵਿੱਚ, ਜੋ ਤੁਸੀਂ ਕਹਿ ਰਹੇ ਹੋ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਸਰ ਕਿਸ ਤਰ੍ਹਾਂ ਜਾਂਚ ਚੱਲ ਰਹੀ ਹੈ? ਜਾਂਚ ਕਿਸ ਜੀ ਉਹਦੇ ਬਾਰੇ ਨਾ ਜਲਦੀ, ਅਸੀਂ ਜੋ ਵੀ ਹੈਗਾ ਇਹਦੇ ਪਿੱਛੇ ਬੰਦੇ ਉਹਨਾਂ ਨੂੰ ਫੜ ਕੇ ਜਲਦੀ ਕਰ ਲਾਂਗੇ। ਠੀਕ।